ਸਾਰਿਆਂ ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਚਾਲ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਕਿ ਸਾਰੇ ਠੀਕ ਹੋਵੋਗੇ। ਅਤੇ ਅੱਜ ਆਪਾਂ ਆਏ ਹੋਏ ਹਾਂ ਆਪਣੇ ਪਿੰਡ ਦੇ ਨਗਰ ਕੀਰਤਨ, ਪਿੰਡ ਚੱਕ ਕੰਨਿਆ ਕਲਾਂ ਤੋਂ ਨਗਰ ਕੀਰਤਨ ਰਵਾਨਾ ਹੋਇਆ ਸਵੇਰੇ, ਅਤੇ ਇੱਧਰ ਫਤਿਹਪੁਰ ਨੂੰ ਹੁਣ ਆਏ ਹੋਏ ਹਾਂ, ਅਤੇ ਅਸੀਂ ਪਿੱਛੇ ਜਾ ਰਹੇ ਹਾਂ। ਅਤੇ ਮੈਂ ਤੁਹਾਨੂੰ ਦਿਖਾਉਣਾ ਅੱਜ ਪਿੰਡ ਦਾ ਨਗਰ ਕੀਰਤਨ। ਇਹ ਇਸ ਤੋਂ ਪਹਿਲਾਂ ਕਿ ਦੋ ਨਗਰ ਕੀਰਤਨ ਹੋ ਚੁੱਕੇ ਨੇ, ਅਤੇ ਇਹ ਤੀਸਰਾ ਹੈ। ਕੱਲ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਆਰੰਭ ਹੋਏ ਸੀਗੇ, ਅਤੇ ਅੱਜ ਨਗਰ ਕੀਰਤਨ ਹੈ, ਅਤੇ ਕੱਲ੍ਹ ਨੂੰ ਭੋਗ ਪੈਣਗੇ ਪਿੰਡ ਚੱਕ ਕੰਨਿਆ ਕਲਾਂ ਦੇ ਗੁਰਦੁਆਰਾ ਸਾਹਿਬ 'ਚ। ਅਤੇ ਅੱਜ ਨਗਰ ਕੀਰਤਨ ਹੈ ਜਿਹੜਾ, ਉਹ ਤਿੰਨਾਂ ਚਾਰਾਂ ਪਿੰਡਾਂ ਵਿੱਚ ਮਤਲਬ ਉਹਨਾਂ ਦੇ ਪੜਾਅ ਹੋਣੇ ਆ। ਇਹ ਫਤਿਹਪੁਰ ਹੋ ਗਿਆ ਚੌਂਕ ਹੈ, ਫਿਰ ਉਹ ਕੰਨਿਆ ਦੇ ਦੋ ਤਿੰਨ ਪੜਾਅ, ਫਿਰ ਅੱਗੇ ਆ ਜਾਣਾ ਸੁਸਾਇਟੀ, ਬਹਾਦਰਕੇ ਮੰਡੀ, ਹੈ ਨਾ, ਅਤੇ ਇੱਧਰ ਘੁੰਮਦਾ ਹੋਇਆ ਅਤੇ ਸ਼ਾਮਾਂ ਨੂੰ ਪਹੁੰਚ ਜਾਣਾ ਗੁਰਦੁਆਰਾ ਸਾਹਿਬ। ਅਤੇ ਮੈਂ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਂਦਾ ਸਰ। ਅਤੇ ਆਹ ਸਾਹਮਣਾ ਪਿੰਡ ਆ ਜਿਹੜਾ, ਇਹ ਫਤਿਹਪੁਰ ਆ। ਅਤੇ ਸਭ ਤੋਂ ਪਹਿਲਾਂ ਜਿਹੜਾ ਪੜਾਅ ਵਾ ਉਹ ਫਤਿਹਪੁਰ ਦਾ, ਫਤਿਹਪੁਰ ਤੋਂ ਫਿਰ ਵਾਪਸੀ ਆ ਜਿਹੜੀ, ਵਾਪਸੀ 'ਚ ਫਿਰ ਅਗਲੇ ਪੜਾਅ ਜਿਹੜੇ ਆ ਉਹ ਹੋਣਗੇ। ਅਤੇ ਮੈਂ ਤੁਹਾਨੂੰ ਫਰੰਟ ਤੋਂ ਦਿਖਾ ਦਿੰਦਾ ਸਾਰਾ ਕੁਛ। ਦੇਖੋ ਜੀ, ਟਰੈਕਟਰ ਸਜਾਇਆ ਹੋਇਆ ਪੂਰਾ, ਖਾਲਸਾਈ ਨਿਸ਼ਾਨ ਝੂਲ ਰਿਹਾ ਮੂਹਰੇ, ਇਹਦੇ ਵਿੱਚ ਇਹ ਹੈਗੀ ਹੈ ਜੀ ਗੱਤਕਾ ਪਾਰਟੀ ਸਿੰਗਰ। ਭਾਈ ਕਹਿੰਦਾ ਹੁਣ ਕੇਲੇ ਖਾਣੇ, ਅਤੇ ਪਿੰਡ ਵਾਲਿਆਂ ਨੇ ਕੇਲਿਆਂ ਦਾ, ਇੱਥੇ ਵੀ ਕੇਲਿਆਂ ਦਾ ਲੰਗਰ ਲਾਇਆ ਹੋਇਆ। ਉਹ ਦੇਖੋ ਪਿੱਛੇ ਕੇਲਿਆਂ ਦੇ ਕਰੇਟ ਹੀ ਕਰੇਟ, ਇਹ ਫਤਿਹਪੁਰ ਪਿੰਡ ਆ। ਸਤਨਾਮ ਵਾਹਿਗੁਰੂ, ਆਵਾਂਗੇ ਵਾਲਾ ਨਹੀਂ ਜਾਂਦਾ।
ਲਿਓ ਜੀ ਪਕੌੜਿਆਂ ਦਾ ਲੰਗਰ ਚਾਹ ਪਕੌੜੇ ਚਾਹ ਪਕੌੜੇ ਚਾਹ ਪਕੌੜੇ।